ਸਲਾਮੁਅਲੈਕਮ ਜੀ ਸਾਡੇ ਕੋਲ ਆਇਆ ਹੁੰਦਾ ਸਿਟੀ 2008 ਮਾਡਲ ਇਹ ਗੱਡੀ ਦੇ ਵਿੱਚ ਬਹੁਤ ਜ਼ਿਆਦਾ ਮਿਸਿੰਗ ਸੀ ਆ ਚੈੱਕ ਕਰੋ ਜੀ ਇਹਦਾ ਹੈਡ ਗੈਸਕਟ ਕ੍ਰਾਸ ਹੋ ਗਿਆ ਜੀ 2 ਨੰਬਰ ਤੇ 3 ਪਿਸਟਨ ਦੇ ਦਰਮਿਆਨ ਚੋਂ ਆ ਦੇਖੋ ਜੀ ਹੈਡ ਗੈਸਕਟ ਬਿਲਕੁਲ ਕ੍ਰਾਸ ਹੋ ਗਿਆ ਹੋਇਆ ਵਾ ਇਹਦਾ ਹੈਡ ਗੈਸਕਟ ਪਾਵਾਂਗੇ ਇਨਸ਼ਾਅੱਲਾ ਭਰਾਵਾਂ ਨੂੰ ਜੀ ਸਟਾਰਟਿੰਗ ਇੰਜਨ ਟਾਈਮਿੰਗ ਦੋਨੇ ਸ਼ਾਮਾਂ ਚੈੱਕ ਕਰਾਵਾਂਗੇ ਅਬਦੁਲ ਰਜ਼ਾਕ ਮੋਟਰ ਵਰਕਸ਼ਾਪ ਐਂਡ ਆਟੋ ਪਾਰਟ ਪਿੱਛੋਂ